ਮਾੜੇ ਵੀ ਆਉਂਦੇ ਤਾਂ ਇਦਾਂ ਇਦਾਂ ਆਹ ਹਾਲ ਜੇ ਜਾ ਕੇ ਮੈਨੂੰ ਇਦਾਂ ਫੜ ਕੇ ਤੇ ਬਾਹਰ ਖਿੱਚਣ ਆਪੇ ਹੋ ਜਾਏਗਾ ਹੌਲੀ ਹੌਲੀ ਖਿੱਚਦੇ ਨਹੀਂ ਜੇ ਹਲਕੇ ਅੱਛਾ ਠੀਕ ਹੈ ਹਲ ਮੈਂ ਕਰਨ ਦੇ ਵਿੱਚ ਫੋਨ ਆ ਗਿਆ ਸੀ ਉਹ ਲੈ ਵੀ ਚਾਚਾ ਸੋਡੀ ਤੁਸੀਂ ਪਾਣੀ ਪਿਆ ਲਈ ਬਾਜਾ ਨਹੀਂ ਨਹੀਂ हाल चाल जी लो भी मित्रों अज का व्लॉग की शुरुआत कर लगे आप गुरु महाराज के घर तो दर्शन मेले करके वैसे तो शुरुआत पहला हो चुकी है बई होनी आए ही उदा टाइम दिता ही अं 11 बजे तो 3 बजे तक जेडे वीर ने ऐतवार मिलना होना 11 बजे तो 3 बजे बच्चे में जा सकता बाकी दिन अं अपने काम धंधे करा क्योंकि कई बई बाकी दिन आ कह दें स्पैशल आए हैं स्पैशल आना तो मेरा भी 11 तो 3 ऐतवार आओ मेरा भरा बाकी दिन साढ़े काम धंधे कर लिया करा जो तुम कहने कहने व्लॉग देखने फिर तुम ये चीज़ तुम करनी पैनी मेरा भरा है ना सो आ सज्जियां चलिया नाल मेरे जिहड़ा कल वाला व्लॉग बनाया हो मैं उन्होंने एक गल कही मैं 7 बजे तक आ जाओगे तो आप चल जाएंगे 7:10 हो गए अं 7:10 तक घरों तुरे हैं नहीं आए तो आप चल गए जी गल हैगी भावें इस चीज़ जो भी गुस्सा करना कोई चक्कर वाली गल नहीं है जोड़ा बंदा टाइम का प्रबंध नहीं ना वो जिंदगी कभी कामयाब नहीं हो सकता ये चीज़ इन्हें सीख ली है नावे सच्चिया ने सरपंच उठा ना मिंटो मिंट ही सो फिर गुरु महाराज के दर्शन मेले करके उस तो बाद फिर आप अज जो जो काम करने काम कहते अच्छ आप घर देख देनी है मिठे चौलों की जोड़े भरा हो छकन के फिर छप्पे भीर होना ले आना आप सारे अपने सज्जन ने आना फिर शामी अज वो कट्टा कट्टी कटना ही आप अच एक चीज़ करनी घंट जी तो दसवीं तो नहीं कहना होंगी नहीं भाई जी कहना लै की नहीं लो भी मित्रों पहुँच गए आप बाबा बकाला साहब दर्शन मेले करिए गुरु महाराज के फिर चलते हैं घर लो भी मित्रों गुरु महाराज दर्शन मेले करके तो आप आ गए हैं तो हम घर जाके लंगर का इंतजाम करिए नहीं इन्होंने तो मैं लंगर छका लिया इतों पर सरपंच ने टीचर होगी टीचर मेरे ना भी लगी है ना प्रशादा छकन डे तो प्रशादी के दाल चौल तो दो प्रशादे लाए थोड़े टाइम बाद खीर आई तो मैं तो सरपंच ने भुलेखा पाया कि दही आया पहला मैं क्या कि नहीं हत कर दिया मैं नहीं बाबा जी बाद गुरी वीर कहना खीर आ मैं बाबे की आवाज मारी वो तो सरपंच ने बाद पता लगा कि खीर आ सरपंच ने पता लगा जो बाबा जी चल गए जो लंगर समाप्ति हो गई सरपंच ने बहुत ज्यादा टिचर हुई सरपंच कहता खीर ही मैं खीरी मैं बहुत ज्यादा स्वाद ही सगो दस दस कर दी ये कल साढ़े ना नहीं होया ये भीर जेडे तुम नहीं होते बड़े ना गल है ना होर जान तो करे फिर लैबे मित्र किन्ने दिन बाद डलक मारे आए यार नहीं करी है कि कोठी होनी तैयार हो जाते हैं हाय हाय मोल्डिंग होंगे ना मोल्डिंग मोल्डिंग बनी जाती है मोल्डिंग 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 बनी जाती है मेरे मेरे बाप होनी बूटे को पानी लाई जाते हैं बूटे बूटी आया पाया गुरी वाले बूट पाए पे मैं इतना लगता पै गए वो ही पाए ना गुरी ठीक ठीक है वो मिट्टी लाइनी है बन्ने बन्ने बूटिया तो करके मैं तो पैलियां वेलियां एक ग्राम मेट चाढ़ दी है बन्ने बन्ने पूरा फूली बुलेट मैं गुरी वीर ने सवेरे सिर आ दोवां दी गेड़ी मारिया करू गेड़ी नहीं कह सकते आप उस चीज नूं दसांगे गल नूं दुध ही आ दुध च फर्क पैना शुरू हो गया माता कल कह दी पतला थोड़ा दुध आया झूठ मजाक करने भरावा सची ने पानी पिया लिया बाजा कुत्ते पई कोई चल पापा ने पाया नहीं पाया दही फट कोला कोली उधर पई ना बार है रात मोटा हो गया दिल लग गया
ਲੈ ਹੱਥ ਮੂੰਹ 'ਚ ਪਾੜਾ ਸਾਲੇ ਕਿੱਡਾ ਮੂੰਹ ਡੜਦਾ ਕੁੜੀਆ ਸਾਲੀ ਅਰੇ ਦੰਦ ਵਰੀਰ ਸਾਲੇ ਨੇ ਪਈਆਂ ਦੁੱਧ 'ਚ ਪਾਉਣਾ ਨਹੀਂ ਦੁੱਧ 'ਚ ਪਾਣੀ 'ਚ ਪਾਉਣਾ ਆਹ ਫੜੀਆ ਸਾਲੇ ਨਹੀਂ ਕੱਚੀ ਜਿਹੀ ਬਣਾ ਕੇ ਪਾ ਦੇ ਰੋਜ਼ ਨਹੀਂ ਦੁੱਧ ਨਾ ਬਾਜੋ ਸਾਲੇ ਜਾਂ ਬੋਟੀਆਂ ਲੋ ਜਾਣੀਆਂ ਬਾਜੋ ਉਹਨੂੰ ਮਿਕਸ ਕਰਕੇ ਪਾਣੀ ਥੋੜ੍ਹਾ 70% ਪਾਣੀ ਆਹ ਉਹ ਦੇਖ ਕਿੱਡਾ ਮੂੰਹ ਡੜਦਾ ਇਹ ਪਿਸਟਲ ਪਿਸਤੌਲ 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 ਵੇ ਪਿਸਤੌਲ ਪਿਸਤੌਲ ਵੇ ਪਿਸਤੌਲ ਵੇ ਪਿਸਤੌਲ ਵੇ ਪਿਸਤੌਲ ਮੇਰੇ ਇਹਨਾਂ ਦੀ ਭਾਈ ਖੇਡੋ ਨਾ ਉੱਥੇ ਖੇਡੇ ਲੱਤਾਂ ਥੱਲੇ ਨਾ ਵੀ ਨਾ ਮੇਰੇ ਪੁੱਤ ਨਾ ਤਾਂ ਕਰੋ ਸੋਹਣੇ ਜਿਹੇ ਕਿੰਨਾ ਵਿਚਾਰਾ ਜਿਹਾ ਬਣਿਆ ਵੀ ਮੈਨੂੰ ਤਾਂ ਪਤਾ ਹੀ ਨਹੀਂ ਚੱਲਦਾ ਨਹੀਂ ਪਤਾ ਹੁੰਦਾ ਪਤਾ ਉਹਨੂੰ ਵੀ ਦਾਣਾ ਪਾਣੀ ਤਿਆਰ ਹੋ ਜਾਂਦਾ ਦਾਣਾ ਪਾਣੀ ਤਿਆਰ ਹੋਣ ਦਿਆ ਦਰਵੇ ਕੀ ਆ ਮਿੱਠੇ ਚੌਲ ਹੀ ਖਾਵਾਂਗੇ ਤੈਨੂੰ ਅੱਜ ਫਨ ਨਹੀਂ ਕਰਨਾ ਤੂੰ ਇੱਥੇ ਚਿੱਲ ਆ ਆ ਤਾਰੇ ਭਾਣੋ ਮੈਂ ਨੀਂਦ ਆਈ ਅੱਜ ਫੇਰ ਆਈ ਮੈਨੂੰ ਨੀਂਦ ਆਈ ਹੋ ਜੀ ਛੇਤੀ ਪਾਓ ਮੈਨੂੰ ਖਾਣ ਪੀਣਾ ਸਮਾਨ ਨੂੰ ਨੀਂਦ ਆਈ ਦੁਆਰੇ ਲੈ ਵਾਸੀ ਦੁਆਰੇ ਲੈ ਚੱਲ ਚੱਲ ਨੀਂਦ ਨੀਂਦ ਸੋ ਗਿਆ ਹਾਂ ਕੋਲ ਮੂ ਕੋਲ ਚਲ ਗੋ ਅੰਦਰ ਦੇ ਗਾ ਗਾ ਟੀ ਏ ਯਾਰ ਆ ਕਿਦਾਂ ਮੇਰੇ ਦੁਆਲੇ ਹੋਏ ਆ ਹੈ ਤੈਨੂੰ ਸਾਲਾ ਭੁੱਖਾ ਰੋਈ ਮਾਰਨਾ ਜੋ ਤੈਨੂੰ ਦੰਦ ਬਹੁਤ ਤਿੱਖੇ ਜਲਦੇ ਮੈਂ ਲੰਮੇ ਪੋਲ ਉਤਰੀ ਮੂੰਹ ਜਲਦੀ ਜਲਦੀ ਤਿਆਰੀ ਥੋੜ੍ਹਾ ਟਾਈਮ ਨਾ ਨਹੀਂ ਕਰਨਾ ਹੈ ਨਹੀਂ ਨਹੀਂ ਖਲਾਉਣਾ ਗੋਲ ਗੋਲ ਚਲੇ ਜਾਂਦੇ ਹਰ ਟਾਈਮ ਸ਼ਤਾਨੀਆਂ ਹਰ ਟਾਈਮ ਸ਼ਤਾਨੀਆਂ ਚੱਲ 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 ਦੇਖੀ ਗੋਲੀ ਦੇਖੀ ਦੇਖੀ ਨਪਤੀ ਗੱਲੀ ਠੀਕ ਆ ਹੈ ਓਏ ਹੁਣ ਤਾਂ ਤੁਸੀਂ ਕੌਣ ਜੇ ਚੱਲ ਵੀ ਸੱਬਲ ਗਏਗਾ ਵੇਖ ਲੈ ਆਪਣੇ ਦੂਜੇ ਬੰਦੇ ਨੀਂਦ ਕਿੱਡੀ ਪਿਆਰੀ ਆ ਉਹ ਬੈਗ ਨਹੀਂ ਫੜਿਆ ਸਾਈਡ ਬੈਗ ਕਿੱਥੇ ਫਿਰ ਠੀਕ ਹੈ ਡਿੱਗੀ ਸੁੱਟ ਦਿਆ ਕਰੋ ਇੰਨਾ ਕੁਝ ਉਹ ਸਾਈਡ ਬੈਗ ਇੰਨਾ ਮੈਨੂੰ ਪਿਆ ਤਾਂ ਬੈਗ ਦੇ ਸਾਈਡ ਬੈਗ ਦੋਵੇਂ ਡਿੱਗੀ ਦੀ ਗੁਰੀਸ ਤਾਂ ਦੋਵੇਂ ਡਿੱਗੀ ਚੀ ਹਾਏ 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 ਨਹੀਂ ਚੱਲ ਵੀ ਸਰਪੰਚ ਸਮਾਨ ਯਾਰ ਕੱਲ੍ਹ ਰਹਿ ਗਿਆ ਸਾਡਾ ਥੋੜ੍ਹਾ ਜਿਹਾ ਲਿਆਉਣ ਵਾਲਾ ਹੁਣ ਜਾ ਕੇ ਲੈ ਆਉਂਦੇ ਨਹੀਂ 10 ਵਜੇ ਆਉਣਾ ਆਂਟੀ ਨੇ ਚੁੱਜ ਨੇ ਦੇਖ ਦੇਣੀ ਹੈ ਨਾ ਜਿਹਨੇ ਬਣਾ ਕੇ ਦੇਣੀ ਉਹਨੇ 10 ਵਜੇ ਆਉਣਾ ਉਹਨੇ ਜਿਹੜੇ ਪਹਿਲਾਂ ਆਪਾਂ ਸਮਾਨ ਲੈ ਆਉਣਾ ਉੱਥੇ ਲੈ ਮੰਦਰ ਅਸੀਂ ਟੇਕ ਆਏ ਯਾਰ ਮਹੀਨੇ ਕਰਾ ਸਕਦੇ ਆ ਜੇ ਉਹ ਧੱਕੇ ਨਾਲ ਕਰਾਉਣ ਦੇ ਵਿੱਚ ਉਹਨੂੰ ਸ਼ੌਂਕ ਪੈ ਗਿਆ ਤਾਂ ਠੀਕ ਆ ਆਪਾਂ ਜ਼ਿਆਦਾ ਟਾਈਮ ਕੋਈ ਵੀ ਕੰਮ ਧੱਕੇ ਨਾਲ ਲੰਮਾ ਟਾਈਮ ਨਹੀਂ ਕਰਾ ਸਕਦੇ ਹੁਣ ਮੈਂ ਜਿੰਨੇ ਵੀ ਆ ਬੰਦੇ ਆਪਣੇ ਆ ਮਾਂ ਵੀਰ ਆ ਗੁਰੀ ਆ ਜੱਜੀ ਮੰਨਾ ਹਰਮਨ ਗੋਰੀ ਬਰਾੜ ਹੋਰ ਵੀ ਕਿੰਨੇ ਮੇਰੇ ਸੱਜਣੇ ਆ ਜਿਨ੍ਹਾਂ ਨਾਲ ਮੈਂ ਵਧੀਆ ਆਪਾਂ ਉਹਨਾਂ ਨੂੰ ਆਹ ਕਹੀਦਾ ਆਹ ਕਰ ਲਓ ਆਹ ਕਹੀਦਾ ਆਹ ਕਰ ਲਓ ਮੈਂ ਤੁਹਾਡੇ ਤੋਂ ਦੇਖ ਕੇ ਸਿੱਖ ਲਿਆ ਨਹੀਂ ਤੂੰ ਚੱਲ ਸਿੱਖ ਲਿਆ ਮੇਰਾ ਭਰਾ ਗੱਲ ਇਹ ਹੈ ਨਾ ਕਿ ਹੁਣ ਬਾਰ ਮੈਂ ਰੋਜ਼ ਰੋਜ਼ ਉਹਨਾਂ ਨੂੰ ਫੋਨ ਲਾ ਲਾ ਕੇ ਵੀ ਨਹੀਂ ਠਾ ਸਕਦਾ ਕਿਉਂਕਿ ਵੀ ਆਓ ਜਿੰਮ ਚੱਲੀਏ ਵੀ ਆਓ ਗੁਰਦੁਆਰਾ ਸਾਹਿਬ ਚੱਲੀਏ ਰਾਤੀ ਟਾਈਮ ਦਿੱਤਾ ਸੀ 7 ਵਜੇ ਆਉਣਾ ਜੇ ਉਹ 7 ਵਜੇ ਤੱਕ ਅਸੀਂ 7 ਵਜੇ 5 ਮਿੰਟ ਤੱਕ ਵੇਟ ਕੀਤੀ ਨਹੀਂ ਹੈ ਅਸੀਂ ਆ ਗਏ ਹਾਂ ਹੈ ਨਾ ਹੁਣ ਕੱਲ੍ਹ ਤੋਂ ਜਿੰਮ ਦਾ ਟਾਈਮ ਵੀ ਬੰਨ ਦੇਣਾ ਵਾ ਕਿ ਆਪਾਂ 12 ਵਜੇ ਦੁਪਹਿਰੇ ਜਿੰਮ ਜਾਣਾ 12 ਵਜੇ ਤੋਂ ਪਹਿਲਾਂ ਬੰਦਾ ਘਰ ਚਾਹੀਦਾ ਜਾਂ ਸ਼ਾਮੀ 4 ਵਜੇ ਜਾਣਾ ਤੋਂ ਪਹਿਲਾਂ ਬੰਦੇ ਘਰ ਚਾਹੀਦੇ ਹੈ ਨਾ ਅਤੇ ਬਾਕੀ ਇਹ ਹੈ ਕਿ ਆਪਣਾ ਤਾਂ ਫਰਜ਼ ਜੋ ਬਣਦਾ ਮੈਂ ਤਾਂ ਨਿਭਾਈ ਜਾ ਰਿਹਾ ਬਾਕੀ ਹੁਣ ਆਪ ਨੂੰ ਬੰਦੇ ਨੂੰ ਸ਼ੌਂਕ ਚਾਹੀਦਾ ਹੈ ਮੈਂ ਜੂਸ ਵਾਲਾ ਕੀ ਉੱਥੋਂ ਪੀਏ ਜੂਸ ਯਾਰ ਪਰਲੇ ਕੋ ਪਰਲੇ ਕੋ ਨਵੀਂ ਸਜੀ ਆਪਣੀ ਕੋ ਜਾਗੀ ਬਣਵਾਈ ਜੂਸ ਦਾ ਨਾ ਹਾਂ ਇੱਥੇ ਲੜਾ ਰੱਜ ਰੱਜ ਨੇ ਕਿੱਡੀ ਅੱਜ ਉਹ ਗਾਂ ਲਾਸ ਮੇਰੇ ਥਾਂ ਜੇ ਕਹਿਣਾ ਇਹਨੂੰ ਕਹਿਓ ਜਾ ਕੇ ਜੱਗ ਹਾਂ ਇਹਨੂੰ ਕਹਿ ਜੱਗ ਜੁਗੀ 2-2 ਗਲਾਸ ਕਰਦੇ 4 ਜਣੇ ਆ 8 ਗਲਾਸ ਬਣਾ ਦੇ ਇਹਨੂੰ ਕਹਿ ਲਿਆਓ ਬਈ ਕੰਮ ਲਾ ਲਓ ਲਾ ਲਓ ਆ ਪਿਆ ਜੀ ਅੱਜ ਫੜ ਕੋਈ ਸਟਾਰ ਬਿਨਾ ਚੱਕਰ ਨੀ ਬਿਨਾ ਹੋਰ ਸਮਝਾ ਵੇਖ ਲਾ
ਮਿਸਤਰੀ ਬੰਦੇ ਵਧਾਏ ਕਿ ਨਹੀਂ ਅੱਜ ਹਾਂ ਭਰਾਵਾ ਕਲ ਆਰਕੀਟੈਕਟ ਵਾਲੇ ਭਾਜੀ ਕਹਿੰਦੇ ਕੰਮ ਮੈਂ ਜਿੱਦਾਂ ਲੈਂਟਰ ਪਿਆ ਉਸ ਤੋਂ ਬਾਅਦ ਕੰਮ ਕੀਤਾ ਹੀ ਨਹੀਂ ਅੱਜ ਨਾ ਮਿਸਤਰੀ ਹੋਰੇ ਕਰਨਾ ਉੱਥੇ ਲੈਂਟਰ ਪਰਸੋਂ ਪੈ ਜਾਣਾ ਅੱਛਾ ਨਹੀਂ ਉਹ ਹੀ ਨਾ ਉਹ ਵੈਰਿੰਗ ਵਾਲੇ ਨਹੀਂ ਆ ਗਏ ਆ ਵੈਰਿੰਗ ਵਾਲੇ ਨੂੰ ਕਿਹਾ ਮੈਂ ਵੀਰ ਜੇ ਨਹੀਂ ਕੰਮ ਕਰਨਾ ਤਾਂ ਵੀ ਦੱਸ ਦਿਓ ਮੇਰਾ ਭਰਾ ਕਿਉਂਕਿ ਬੰਦੇ ਹੋਰ ਬੜੇ ਹੈਗੇ ਇਹ ਥੋੜ੍ਹਾ ਗੱਲ ਆ ਤੂੰ ਮੈਂ ਉੱਠਦਾ ਨਹੀਂ ਸੁੱਤਾ ਹਾਂ ਬੰਦੇ ਉਹਦੇ ਨਾਲ ਜਿਹੜੇ ਬੰਦੇ ਐਤਵਾਰ ਆਇਆ ਕਰਨੀ ਕਹਿੰਦੇ ਆਪਾਂ ਕਲਿੱਪ ਲਿਆ ਕਰਨੀ ਆ ਸਾਰੇ ਭਰਾਵਾਂ ਧੰਨਵਾਦ ਜੀ ਉਹ ਟਾਈਮ ਦਿੱਤਾ ਸੀ ਚਲੋ ਗਗਨ ਭਰਾ ਦੇ ਸਾਡਾ ਅਸੀਂ ਤਿੱਕਰ ਲਾਗੇ ਬੰਨੇ ਵਾਲੀ ਹਾਂ ਜਿਹੜੇ ਦੂਜੇ ਵੀਰ ਆਏ ਸਾਰੇ ਦੂਰੋਂ ਅੱਛਾ ਦੂਜੀ ਗੱਡਾ ਵਿੱਚ ਸੀ ਅਤੇ ਸਾਰੇ ਭਰਾਵਾਂ ਧੰਨਵਾਦ ਕਿ ਦਿਲੋਂ ਧੰਨਵਾਦ ਤਾਂ ਵਾ ਕਿ ਤੁਸੀਂ ਵੀਰੇ ਐਤਵਾਰ ਆਏ ਜੇ ਅਤੇ ਜਿਹੜਾ ਟਾਈਮ ਤੁਹਾਨੂੰ ਦਿੱਤਾ ਸੀ ਉਹਦੇ ਵਿੱਚ ਆਏ ਜੇ ਅਤੇ ਕੋਈ ਨਹੀਂ ਛਕੋ ਮਿੱਠਾ ਪਾਣੀ ਮਿੱਠੇ ਚੌਲ ਵੀ ਖਵਾਉਂਦੇ ਬਾਅਦ 'ਚ ਤੁਹਾਨੂੰ ਹੈ ਜਿਹੜੀ ਚੀਜ਼ ਕਰਮਾਂ ਦੇ ਵਿੱਚ ਹੋਵੇ ਤੁਹਾਨੂੰ ਖਾਣੀ ਪੈਣੀ ਹੈ ਕਿ ਨਹੀਂ ਨਹੀਂ ਕੰਬੀ ਜਾਂਦੇ ਜ਼ਿਕਰ ਹੋਇਆ ਤੁਹਾਡਾ ਪਿਆਰ ਹੀ ਨਾ ਮਿਲਿਆ ਪਿਆ ਕਾਂਬਾ ਛਿੜ ਗਿਆ ਉਹ ਲੈ ਵੀ ਚਾਚਾ ਸੋਡੀ ਤੁਸੀਂ 11:30 ਦਾ ਟਾਈਮ ਲੱਭ ਲਿਆ ਅੱਜ ਵੇਲਾ ਸਾਰੇ ਭਰਾ ਆਏ ਅੱਜ ਕਿੱਦਾਂ ਮੇਰੀ ਜਾਨ ਠੀਕ ਠਾਕ ਜੀ ਉਹ ਥਾਂ ਥੋੜ੍ਹਾ ਪੈ ਗਿਆ ਫਿਰ ਇੰਨੇ ਦੇ ਵੀਰ ਆਏ ਵੇਲਾ ਇੱਧਰ ਵੇ ਮੈਂ ਕਿਹਾ ਕਾਹਨੂੰ ਗੱਲਾਂ ਹੀ ਪਈਆਂ ਤੇ ਹੈ ਰੌਣਕਾਂ ਹੀ ਪਈਆਂ ਬਸ ਪੰਜ ਦਸ ਮਿੰਟ ਵੇਟ ਕਰ ਲਓ ਬਸ ਮੈਨੂੰ ਵੀ ਭੁੱਖ ਬੜੀ ਲੱਗੀ ਅਤੇ ਮੈਨੂੰ ਪਤਾ ਤੁਹਾਨੂੰ ਬੜੀ ਲੱਗੀ ਆ ਹੈ ਸਰ ਧਿਆਨ ਪਰਲੇ ਪਾਸੇ ਕਦੋਂ ਆਵਾਜ਼ ਪਵੇ ਉਹ ਪਾਸੇ ਕਿ ਚੌਲ ਬਣ ਕੇ ਆ ਜਾਓ ਮਿਸਤਰੀ ਆ ਜਾਓ ਮੁੱਕ ਜਾਣੇ ਜੇ ਹੈਂ ਕੰਮ ਮੁੱਕ ਜਾਣਾ ਬਾਹਰ ਨਾ ਕਿਉਂ ਮੈਨੂੰ ਕਿੰਨਾ ਰਹਿ ਕੰਮ ਉੱਤੇ ਬਜਰੀ ਪਾਉਣ ਡੇ ਤੁਹਾਡਾ ਬੈਰਿੰਗ ਦਾ ਆ ਜਾਓ ਤੁਸੀਂ ਲੈ ਵੀ ਮਿੱਤਰਾ ਅਸੀਂ ਜਿਹੜੀ ਗੱਲ ਕਹੀ ਸੀ ਤਾਂ ਪੂਰੀ ਕਰਤੀ ਆ ਹਾਂ ਚਾਚੀ ਚਾਚੀ ਜਵਾਬ ਦੇ ਗਈ ਇੱਕ ਵਾਰ ਹੈਂ ਮੈਂ ਚਾਚੀ ਜਵਾਬ ਦੇ ਗਈ ਇੱਕ ਵਾਰ ਚਲੋ ਬਣਾਉਣੇ ਨਹੀਂ ਆ ਹੈਂ ਠੀਕ ਠਾਕ ਜੇ ਹਾਂ ਕੀ ਚਾਹੀਦਾ ਹੁਣ ਇੰਨੀ ਛੇਤੀ ਚੌਲ ਖਾ ਲਏ ਸਾਰਿਆਂ ਨੇ ਗੁਰਾ ਢੱਡ ਦੀ ਇੰਨੇ ਚੌਲ ਬਣਾਏ ਤਾਂ ਖਾਦੇ ਤੁਸੀਂ ਕੁਝ ਵੀ ਨਹੀਂ ਆ ਦੋ ਪ੍ਰਾਤਾਂ ਨੇ ਖਾਦੀਆਂ ਢੱਡੇ ਤੋਂ ਦੱਸਦੇ ਨਹੀਂ ਉਹ ਵੇਖ ਲਓ ਕਿੰਨੇ ਵਧੇ ਪਏ ਆ ਹੈਂ ਆਉਂਦਾ ਚਾਚੀ ਆਉਂਦੇ ਭਰਾ ਦੇ ਘੋਰ ਖਾਲੇ ਸਤਾ ਜੀ ਤੁਸੀਂ ਹੈਂ ਲਖਮੀ ਨੂੰ ਲੱਗਦਾ ਨਹੀਂ ਖਾਦੇ ਹੈਂ ਦੱਸਦੇ ਨਹੀਂ ਯੂਰਾ ਇੰਨੇ ਚੌਲ ਬਣਾਏ ਖਾਦੇ ਤੁਸੀਂ ਥੋੜ੍ਹੇ ਥੋੜ੍ਹੇ ਆ ਹੈਂ ਦੱਸਦੇ ਨਹੀਂ ਕਿੱਥੇ ਖਾਲੇ ਯਾਰ ਹਜੇ ਗੋਗੜਾ ਮੈਨੂੰ ਪਛਾਣ ਲੱਗਣ ਡੀਆਂ ਜੇ ਢੱਡੀਆਂ ਹੈਂ ਪ੍ਰਾਤਾਂ ਰੱਖ ਦਿੰਦੇ ਸ਼ਾਹ ਜੀ ਹੈਂ ਦੱਸਦੇ ਨਹੀਂ ਜੀ ਠੀਕ ਠਾਕ ਮੇਰੇ ਭਰਾ ਸਾਰੇ ਧੰਨਵਾਦ ਭਰਾ ਤੁਹਾਡਾ ਟਾਈਮ ਮੇਰਾ ਖਤਮ ਹੋਣ ਵਾਲਾ ਬਸ ਹੁਣ ਕਿੰਨਾ ਆ ਟਾਈਮ ਡੇਢ ਵਜਾ ਡੇਢ ਹਜੇ ਡੇਢ ਘੰਟਾ ਪਿਆ 11:30 ਦਾ ਕਿਹਾ ਸੀ ਨਾ ਰੱਬ ਸਾਰੇ ਭਰਾਵਾਂ ਚੜ੍ਹਦੀ ਗਾਜ ਰੱਖੇ ਜਿਨ੍ਹਾਂ ਨੇ ਮੇਰੀ ਗੱਲ ਮੰਨੀ ਗਿਆ ਐਤਵਾਰ ਆਏ ਹੈਂ ਹਾਂਜੀ ਠੀਕ ਹੈ ਮੇਰੀ ਜਾਨ ਤੂੰ ਕਿੱਥੇ ਲੁਕਿਆ ਵਾ ਖਾਦ ਲੈਣ ਗਏ ਤੇ ਮੈਨੂੰ ਕਹਿੰਦਾ ਪੰਜਾਬ ਪੁਲਿਸ ਦੇ ਪੇਪਰ ਹੀ ਭਰ ਲਾ ਉਹ ਮੈਂ ਛੱਡ ਭਰਾ ਆਪਾਂ ਨੂੰ ਖੇਤੀਬਾੜੀ ਸੂਤਰ ਆਉਣੀ ਆ ਇਹਨੇ ਧੱਕੇ ਨਾ ਮੇਰੇ ਫਾਰਮ ਭਰਾ ਤੇ ਕਹਿੰਦੇ ਨਾ ਕਿ ਬੰਦੇ ਨੂੰ ਕ੍ਰੈਡਿਟ ਦੇਣਾ ਚਾਹੀਦਾ ਮੈਨੂੰ ਭਰਤੀ ਕਰਾਉਣ ਵਾਲੇ ਵਿੱਚ ਹੱਥੇ ਦਾ ਜਿਵੇਂ ਇਹ ਮੈਨੂੰ ਧੱਕੇ ਨਾਲ ਫਾਰਮ ਨਾ ਭਰਾਉਂਦਾ ਮੈਂ ਪੰਜਾਬ ਪੁਲਿਸ ਭਰਤੀ ਨਹੀਂ ਹੋਣਾ ਤੁਸੀਂ ਮੇਰੇ ਅੱਜ ਤੱਕ ਕਦੀ ਨਾ ਫੋਟੋ 'ਚ ਨਾ ਬਲੌਗ 'ਚ ਵੇਖਿਆ ਨਾ ਬੰਦਾ ਅੱਜ ਮੈਂ ਕਾਬੂ ਕਰਕੇ ਲਿਆਉਂਦਾ ਹੈ ਹੁਣ ਤੁਹਾਨੂੰ ਦਿਖਿਆ ਕਰੂਗਾ ਦੱਸ ਤੇ ਨਹੀਂ ਦਿਖਿਆ ਕਰਨਾ ਦੇ ਅੱਜ ਜਵਾਬ ਦੇ ਦੇ ਮੈਨੂੰ ਆ ਜਾ ਕਰੇਗਾ ਠੀਕ ਹੈ ਮੇਰੀ ਜਾਨ ਛੁੱਟੀ ਮੈਨੂੰ ਹੁਣ 3 ਵਜੇ ਟਾਈਮ ਦਿੱਤਾ ਸੀ 11:30 ਠੀਕ ਹੈ ਮੇਰੀ ਜਾਨ ਮਿਲਦੇ ਹਾਂ ਫਿਰ ਕਿਤੇ ਸੋਢੀ ਚਲ ਗਿਆ ਹਾਂਜੀ ਸੋਢੀ ਕੋਲ ਕਮਰੇ ਬੈਠਾ ਮੈਨੂੰ ਖਾਣਾ ਘਰ ਦਾ ਨਕਸ਼ਾ ਮਾੜਾ ਆ ਫਿਰ ਆਪਾਂ ਥਾਰ ਦਾ ਰੋਜਨ ਪਾਈਏ ਅੱਜ ਦੋਵਾਂ ਨਵੀਆਂ ਸਾਰਾ ਨਹੀਂ ਉੱਦਾਂ ਨਹੀਂ ਆਈ ਹਾਂ ਬਈ ਠੀਕ ਠਾਕ ਜੇ ਲੇਟ ਆਏ ਤੁਸੀਂ ਮਿਲ ਹਾਂਜੀ ਇੱਦਾਂ ਹੀ ਬਸ
ਇਦਾਂ ਨਹੀਂ ਬਸ ਇਦਾਂ ਨਹੀਂ ਗੱਲ ਸੁਟਣੀ ਆ ਠੀਕ ਆ ਭਾਈ ਅਗਲੀ ਵਾਰੀ ਟਾਈਮ ਨਾ ਅਗਲੀ ਵਾਰੀ ਟਾਈਮ ਨਾ ਆਵਾਂਗੇ ਬਸ ਠੀਕ ਆ ਮੇਰੀ ਆ ਲਓ ਬੇ ਮਿੱਤਰੋ ਐਤਵਾਰ ਹੀ ਤੇ ਅੱਜ ਥੱਕਮ ਥੱਕੀ ਹੋ ਗਏ ਗੁਰੂ ਆ ਥੱਕ ਹੀ ਗਏ ਅੱਜ ਤੇ ਬਹੁਤ ਜ਼ਿਆਦਾ ਥੱਕ ਗਏ ਤੇ ਹੁਣ ਅਸੀਂ ਕਰਨ ਲੱਗੇ ਹਾਂ ਫਿਰ ਗੱਡੀਆਂ ਦਾ ਫਨ ਸ਼ਨ ਥਾਰਾਂ ਹੀ ਥਾਰਾਂ ਹੋਈਆਂ ਪਈਆਂ ਸਾਡੇ ਭਰਾ ਬਾਹਰ ਆਏ ਆ ਇੱਧਰ ਮੋਟਾ ਬਾਦਸ਼ਾਹ ਵੀ ਆ ਚੁੱਕਾ ਆ ਹੈ ਇਹ ਥੋੜ੍ਹਾ ਇਹਨੂੰ ਪਤਲਾ ਕਰਨਾ ਥਾਰ ਦੇ ਮਗਰ ਨਾ ਪਾ ਦੀ ਤੈਨੂੰ ਹੈਂ ਆਪੇ ਹੋ ਜਾਏਗਾ ਹੌਲੀ ਹੌਲੀ ਆ ਜਾਓ ਫਿਰ ਠੰਡੇ ਦੀ ਬੋਤਲ ਫੜਦੇ ਹੋ ਇੱਕ ਮੈਂ ਫਿਰ ਆ ਜਾਓ ਆ ਜਾਓ ਵੀ ਗੈਂਗ ਆ ਜਾਓ ਵੀ ਆ ਜਾਓ ਆ ਜਾਓ ਸੱਬਲ ਗੈਂਗ ਦਾ ਇੱਕ ਮੈਂ ਬਸ ਥੱਕ ਚੁੱਕਾ ਆ ਮੈਂ ਬੜੇ ਵੀਰ ਆਏ ਅੱਜ ਆ ਚੌਲਾਂ ਵਾਲਾ ਦੇਖ ਦਿੱਤੀ 16 ਕਿਲੋ ਦੀ ਇਹ ਵਿਹਲੀ ਕਰ ਚੁੱਕੇ ਆ ਹੈਂ ਕੁਝ ਵੀਰ ਖਾ ਗਏ ਆ ਕੁਝ ਵੀਰ ਨਹੀਂ ਖਾ ਕੇ ਗਏ ਪਰ ਬਣਾਈ ਇਹਨਾਂ ਵਾਸਤੇ ਅਸੀਂ ਹੈਂ ਲਿਆਓ ਵੀ ਥਾਰਾਂ ਆ ਜਾਓ ਬਈ ਮਿੱਤਰੋ ਥਾਰਾਂ ਦਾ ਖੱਚਮ ਖੱਚੀ ਕਰੀਏ ਆ ਜਾਓ ਫਿਰ ਲੱਤਾਂ ਮੇਰੀਆਂ ਥੱਕ ਚੁੱਕੀਆਂ ਨੇ ਹੈਂ ਉਹ ਪਹਿਲਾਂ ਐਕਸ਼ ਵੀ ਘੁਮਾਵਾਂ ਲੈ ਪਹਿਲਾਂ ਐਕਸ਼ ਵੀ ਘੁਮਾਈਏ ਹੈਂ ਆ ਜਾਓ ਬਈ ਆ ਜਾਓ ਪਹਿਲਾਂ ਐਕਸ਼ ਵੀ ਘੁਮਾਈਏ ਐਕਸ਼ ਦੇ ਗੇੜਾ ਕੱਢ ਕੇ ਵੇਖੀਏ ਪਹਿਲਾਂ ਹੈਂ ਹੈ ਸਰਪੰਚ ਲਓ ਬਈ ਮਿੱਤਰੋ ਵੀਰ ਆਏ ਨੇ ਇੱਕ ਬਾਈ ਥਾਰ ਵਾਲਾ ਆਇਆ ਸੀ ਹੋਵੇ ਉਹ ਬਾਈ ਥਾਰ ਦਾ ਆਪਾਂ ਜ਼ਰੂਰ ਕਰਨਾ ਕਿਤੋਂ ਦਿਨ ਪਾ ਕੇ ਦੇਖਣਾ ਬਾਈ ਦੇ ਥਾਰ ਦੇ ਨਾਲ ਅਤੇ ਇੱਕ ਬਰਾੜ ਵਾਲੀ ਥਾਰ ਆ ਇੱਕ ਮੋਟੇ ਵਾਲੀ ਐਕਸ਼ੂ ਵੀ ਆ ਮੋਟਾ ਕਹਿੰਦਾ ਮੇਰੀ ਐਕਸ਼ੂ ਘੁਮਾਓ ਦੀ ਘੁਮਾਉਂਦੇ ਘੱਟ ਜੇ ਇਹਨੂੰ ਠੀਕ ਹੈ ਮੋਟੇ ਕਿੰਨੇ ਕਿਹੜੇ ਕਢਾਵਾਂ ਜਿਵੇਂ ਮਰਜ਼ੀ ਕਢਾ ਲਓ ਤੂੰ ਦੱਸ ਹੈਂ ਕਿੰਨੇ ਕਢਾਵਾਂ ਕਿਹੜੇ ਸੰਘ ਹੌਲੀ ਹੌਲੀ ਦੂਰ ਹੁੰਦੀ ਆ ਹੁਣ ਹਰਮਨ ਰੀਲਾਂ ਪਾਉਣ ਨੀ ਹਟਦਾ ਉਹ ਨੱਪੀ ਕਿੰਨੀ ਆਉਂਦਾ ਬਾਪੂ ਕੋਲ ਦੋ ਅੰਦਰ ਲੱਗੀ ਇੱਕ ਉਹਨੇ ਮੋਟੇ ਨੇ ਮਿਲਣਾ ਉਹਨੇ ਰਾਜਦੀਪ ਨੂੰ ਗਾੜੀ ਬਹਾਤਾ ਜੀ ਮੋਟਰ ਲੱਗਾ ਗਰਮ ਹੋ ਗਈ ਗੱਡੀ ਮੋਟਰ ਥੱਲੇ ਆ ਰਹੋ ਬੈਠਾ ਰਹੋ ਰੱਖ ਬਾਗੇ ਉਹ ਮੋਟਰ ਹੱਥ ਵਿੱਚ ਕਿੱਦਾਂ ਬਹਿ ਜਾ ਕੇ ਦੇਖੋ ਸਹੀ ਮੜਾ ਆ ਹੈ ਐਦਾਂ ਹੱਥ ਬਹਿ ਆ ਰਹੋ ਕਰਕੇ ਪਹਿਲੀ ਛੋਟੀ ਯਾਰ ਮਜ਼ਾ ਨਹੀਂ ਆਉਂਦਾ ਕਿਉਂ ਘੁੰਮਦੀ ਨਹੀਂ ਉਹ ਸਾਣਾ ਮੋਟਰ ਗੱਡੀ ਘੁੰਮੀ ਨਹੀਂ ਦੁਬਾਰਾ ਕਿੱਥੇ ਬੰਦੇ ਜਾਂਦੇ ਬਹਿ ਕੇ ਵਿੱਚ ਕੋਈ ਆਉਂਦਾ ਚਾਹ ਬਣ ਇੱਧਰ ਤੇਰੇ ਵਾਲੀ ਗੱਡੀ ਪਾਵਾਂਗੇ ਤੈਨੂੰ
ਓ ਵਾਹਿਗੁਰੂ ਜੀ ਬਾਬਾ ਜੀ ਸਾਹ ਨਾਲ ਲੈ ਲਿਓ ਬਸ ਇੱਧਰ ਆਇਓ ਹਾਂ ਸਗੋਂ ਉਥੇ ਬਾਬਾ ਜੀ ਆਪ ਬੈ ਕੇ ਜਾਂਦੇ ਹਾਂਜੀ ਸਾਹਿਬ ਕੋ ਸਾਹਿਬ ਨਾ ਆਵੇ ਉਧਰ ਹੀ ਮੈਂ ਇੱਥੇ ਚੱਲ ਜੂ बड़ी मजे मजे गई है सर जी ਮੜਾ ਕਹਿੰਦੇ ਸਾਜੀ ਸਾਈਡ ਤੇ ਸਾਰੇ ਨੇ ਮੇਰੇ ਬਰੋ ਜੀ ਉਹ ਪਏ ਦੇ ਹੋ ਮੜਾ ਆ ਸਾਲ ਗਾਂ ਜੀ ਉਹ ਸਾਈਡ ਤੇ ਜੋ ਪਏ ਦੇ ਹੋ ਵਿੱਚ ਸਾਰੇ ਨੇ ਪਏ ਦੇ ਹੋ ਮੈਂ ਉੱਥੇ ਸਾਈਡ ਤੇ ਸਾਰੇ ਨੇ ਤੇ ਆ ਜਿਹੜੀ ਸਾਲੇ ਉੱਤੇ ਉਹ ਬੰਦ ਕਰ ਦੇ ਬੰਦ ਨਾ ਜੀ ਬੰਦ ਉਹ ਆਪਣਾ ਇਹ ਪਾਈ ਸੀ 4x4 ਹਾਈ ਦੇ ਵਿੱਚ ਸ਼ੁਰੂ ਤੋਂ ਹੀ ਹਾਂ ਨਹੀਂ ਸ਼ੁਰੂ ਤੋਂ ਪਹਿਲਾਂ 4x2 ਦੇ ਵਿੱਚ ਹੀ ਜਦੋਂ ਸੀ ਬ੍ਰੇਕ ਮਾਰੀ 4x4 ਹਾਈ ਜੀ ਓਕੇ ਉਹਦੇ ਹੈਂਡ ਬ੍ਰੇਕ ਚੋਕੇ ਗੱਡੀ ਇੱਕ ਪਾਸਾ ਐਂ ਕਰਦੀ ਨਾਲ ਠੀਕ ਬ੍ਰੇਕ ਛੱਡ ਦਿੰਦੀ ਹਜੇ ਵੀ ਆਵੇ ਇਹਦੇ ਆਰਪੀਐਮ ਨਾਲ ਆ ਠੀਕ ਕਰਾ ਜੀ ਨਾ ਉੱਥੇ ਸਾਰੀ ਗੱਡੀਆਂ ਲਿਆ ਇਹ ਤੁਸੀਂ ਲੋ ਪਾਇਆ ਨਾ ਕਿ ਹਾਈ ਆ ਇਹ ਹਾਈ 2x4 ਹਾਈ ਤੇ ਹਾਈ ਦੇ ਵਿੱਚ ਇਹਨੂੰ ਪੂਰਾ ਛੁਪਣਾ ਚਾਹੀਦਾ ਨਾ ਚੁੱਕਦੀ ਨਹੀਂ ਨਾ ਇਹ ਸਾਰੀ ਗੱਡੀਆਂ ਤਾਂ ਸਾਡੇ ਵਾਲੀ ਕਿੱਦਾਂ ਇਹਦਾ ਮੈਨੂੰ ਕਿਸੇ ਮੁੰਡੇ ਨੇ ਮੈਸੇਜ ਕੀਤਾ ਸੀ ਕਿਹਾ ਜੀ ਬੰਦ ਕਰ ਦੋ ਬੰਦ ਕੀ ਕਰਤਾ ਤਾਂ ਵੀ ਨਹੀਂ ਸਾਲੀ ਚੁੱਕਦੀ ਇਹਦੇ ਤੇ ਹੁਣ ਉੱਥੋਂ ਪਾਓ ਹਾਂ ਲੋ ਪਾਓ ਹਾਂ ਹੁਣ ਇਹ ਕੋਣ ਉੱਥੇ ਆ ਹੁਣ 4x4 ਲੋ ਪਾ ਗਏ ਨੇ ਆ ਲੋ ਚ ਸ਼ੁਰੂ ਹੋ ਗਿਆ ਆ ਨਿਊਟਰਲ ਹੋ ਗਿਆ ਚੱਕ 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 ਨਹੀਂ ਬਹਿ ਗਏ ਆ ਬਹਿ ਗਏ ਮੜੀ ਤੋਰਨੀ ਪੈਣੀ ਸੀ ਆ ਨਿਊਟਰਲ ਹੈ ਨਾ ਕੁਛ ਗੇਰ ਦੇ ਦਾਣ ਚੱਕੇ ਕੁਛ ਹਾਂ ਹੁਣ ਕਿਆ ਉੱਥੇ ਹੀ 4x4 ਜਿਕ ਮੰਗੇ ਵੇਨੇ ਨਾ 4x4 ਜਿਕ ਮੰਗੇ ਕੀ ਕਰਦੀ ਜੀ ਚਲੋ ਪਿੱਛੇ ਵਾਲੀ ਬੈਠੀ ਤੇ ਬਿਲਕੁਲ ਆਵਾਜ਼ ਤਾਂ ਕਰ ਲੈ ਪਾਣੀ ਪਾਣੀ ਦਾ ਐ ਚਾਉਂਦੀ ਕੁੜੀ ਆ ਜੀ ਕਰਾਉਣੀ ਤੁਸੀਂ
ਇਹਦੀ ਇੱਥੇ ਨਹੀਂ ਹੋਣੀ ਤੇਰੀ ਕਮਰੇ 'ਚ ਇਹਦੀ ਕਮਰੇ 'ਚ ਹੋਣੀ ਆ ਰਿੰਗ ਪਿਸਟਲ ਖੋਲਦਾ ਨਹੀਂ ਸਾਰੇ ਪੈਣੀ ਚ ਨੀ ਕਮਾਉਣੀ ਪਰਲੀ ਪਹਿਲੀ ਬਹੁ ਨਾਲ ਕਹਿਣਾ ਯਾਰ ਨਹੀਂ ਮੈਂ ਪੀਨਾ ਮੈਂ ਨੀ ਬਿਠਾਈ ਤੂੰ ਨਹੀਂ ਮੈਂ ਪੀਨਾ ਵਾ ਫੜ ਤੂੰ ਫੋਨ ਗੁਰੀ ਵੀਰ ਆ ਫੜੇ ਫੋਨ ਤੁਸੀਂ ਆਇਓ ਮਾਂ ਭਾਈ ਕਹਿੰਦੇ ਆ ਆਹੋ ਘੁੰਮੀ ਨਾ ਜਾ ਗੱਡੀ ਉਹ ਛੇਵਾਂ ਸੀ ਗੇਅਰ ਉਹਦੇ ਵਿੱਚ ਫਿਰ ਇਹਨੇ ਮਜੇ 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 ਡ੍ਰਿਫਟਿੰਗ ਕੀਤੀ ਉਹ ਚ ਬਹੁਤ ਘੈਂਟ ਹੋਈ ਉਹ ਚ ਪਾਵਰ ਪੂਰੀ ਮਿਲਦੀ ਹੈ ਉਹ ਹਾਲ ਜਿੱਦਾਂ ਅਸੀਂ ਟੋਚਨ ਪਾਇਆ ਉਦਣ ਹੁਣ ਇਹ ਗੱਲਾਂ ਦਾ ਪਤਾ ਨਹੀਂ ਹਜੇ ਅੱਜ ਅੱਜ ਸਾਰੀ ਚੀਜ਼ਾਂ ਪਤਾ ਲੱਗ ਗਿਆ ਗੱਡੀ ਘੁਮਾਉਂਦੇ ਆ ਨਾ ਗੱਡੀ ਪਲਟ ਸਕਦੀ ਆ ਇਹ ਜਿਹੜੇ ਮੇਰੇ ਭਰਾ ਨਵੀਆਂ ਜਿਹਨਾਂ ਨੇ ਥਾਰਾਂ ਲਈਆਂ ਵਾ ਇਹ ਚੀਜ਼ ਦਾ ਧਿਆਨ ਰੱਖਿਓ ਆਪਣਾ ਨੁਕਸਾਨ ਨਾ ਕਰਾ ਲਿਓ ਸਾਡੇ ਵੱਲ ਵੇਖ ਕੇ ਝੱਗਾ ਚੌੜ ਨਾ ਕਰਾ ਲਿਓ ਸਾਡਾ ਵੀ ਹੋ ਸਕਦਾ ਇਹਦੇ ਵਿੱਚ ਕੋਈ ਦੋ ਰਾਏ ਵਾਲੀ ਗੱਲ ਨਹੀਂ ਆ ਬੜਾ ਧਿਆਨ ਰੱਖਣਾ ਪੈਂਦਾ ਇਸ ਚੀਜ਼ ਦਾ
ਅੱਟ ਵਾਲੀ ਪੈਲੀ 'ਚ ਗੱਡੀ ਨਹੀਂ ਕਮਾਉਣੀ। ਜਦੋਂ ਜ਼ਿਆਦਾ ਅੱਟਾਂ ਵਾਲੀ ਦਾਣੇ 'ਚ ਘੁਮਾ ਲਈਆਂ ਗੱਡੀਆਂ ਸੀ, ਅੱਟਾਂ ਵੱਜ ਗਈਆਂ ਵਾ। ਜਦੋਂ ਅੱਟ ਤੋਂ ਆਪਾਂ ਕੱਟ ਮਾਰਿਆ, ਅੱਟ ਦੇ ਨਾਲ ਟਾਇਰ ਵੱਜ ਕੇ ਗੱਡੀ ਦੂਜੇ ਪਾਸੇ ਮੁੱਧੀ ਹੋ ਜਾਣੀ। ਇੱਕ ਥਾਰ ਰਹਿ ਗਈ ਆ, ਉਹ ਵੀ ਕਰਕੇ ਉਹ ਪਰਲੀ ਪੈਲੀ 'ਚ ਮਾਮੇ ਸਭ ਤੋਂ ਪਰਲੀ ਪੈਲੀ ਉਹ ਪਰ ਇਹ 'ਚ ਹੀ ਚਲਜੋ, ਪਰ ਇਹ 'ਚ ਆਪਾਂ ਆਟਾ ਪਾ ਦਈਏ, ਇਹ ਤੋਂ ਪਰਲੀ ਪੈਲੀ ਜਾਣਾ ਪੈਣਾ। ਚਲੋ ਆ ਜਾਓ ਫਿਰ ਉੱਧਰ ਹੀ ਆ ਜਾਓ ਫਿਰ ਲੈ ਕੇ ਚੱਲ ਚੱਲੀਏ ਪੱਧਰਾ ਜਾ। ਚਾਰ ਗੱਡੀਆਂ ਘੁਮਾਤੀਆਂ ਅੱਜ, ਟੋਟਲ ਕੱਲ ਨੂੰ ਪਾਵਾਂਗੇ, ਪਰਸੋਂ ਨੂੰ ਪਾਵਾਂਗੇ, ਅੱਜ ਘੁਮਾਈ ਵਾਲਾ ਕੰਮ ਚੱਲਦਾ ਪਿਆ, ਗੱਡੀਆਂ ਟੈਸਟ ਕਰਦੇ ਪਏ। ਦੂਰ ਹੀ ਅੜੇ ਚੱਲ ਗਏ ਆ, ਘੱਟਾ ਵੇਟ ਉਹਦੀ ਆ ਗਈ ਹੁਣ ਪਰੇ ਇੱਧਰ ਨੂੰ ਆਉਣੀ ਆ। ਓਹੋ ਬੱਲੇ ਐਨੂੰ ਆਉਣੀ, ਪਰੇ ਜਾ ਪਰੇ ਜਾ ਪਰੇ ਜਾ ਬਾਲੀ ਤੇ ਅੱਜ ਗਈ ਇਹਦੇ ਇਹ ਬਾਅਦ ਐਕਸਪੀਰੀਅੰਸ ਹੈ ਨਾ ਤੇਰੇ ਭਰਾ ਨੂੰ ਸਰਾ ਅਜੇ ਤਾਂ ਘਟਾ ਡੰਡੇ ਨਹੀਂ ਡ੍ਰਿਫਟਾਂ ਬਹੁਤ ਸੋਹਣੀਆਂ ਮਾਰਦੀ ਆਪਾਂ ਨੂੰ ਇਹ ਚੀਜ਼ ਦਾ ਪਹਿਲਾਂ ਪਤਾ ਨਹੀਂ ਸੀ ਜਿਹੜੇ ਬਾਈਆਂ ਨੇ ਕਮੈਂਟ ਕੀਤੇ ਨਾ ਤੁਹਾਡੇ ਕਮੈਂਟਾਂ ਤੋਂ ਹੀ ਆਹ ਚੀਜ਼ ਪਤਾ ਲੱਗੀ ਆ ਹਨਾ ਤਾਂ ਕਰਕੇ ਕਹਿੰਦਾ ਹੁੰਦਾ ਕਿ ਕਮੈਂਟ ਕਰਦੇ ਰਿਹਾ ਕਰੋ ਸਾਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲ ਜਾਂਦਾ ਪਰ ਮੈਂ ਫਿਰ ਕਹਿੰਦਾ ਵਾ ਕਿ ਜਿਹੜੇ ਭਰਾਵਾਂ ਕੋਲ ਥਾਰਾ ਹੈਗੀ ਆ ਧਿਆਨ ਨਾ ਘੁਮਾਇਓ ਆ ਪੰਗੇ ਧਿਆਨ ਨਾਲ ਲਿਓ ਮੇਰਾ ਭਰਾ ਹਨਾ ਐਵੇਂ ਨੁਕਸਾਨ ਨਾ ਕਰਾ ਕੇ ਬਹਿ ਜਿਓ ਨੁਕਸਾਨ ਝੱਲਿਆ ਜਾਊਗਾ ਪਰ ਆਪਣਾ ਨੁਕਸਾਨ ਨਾ ਕੋਈ ਕਰਾ ਲਿਓ ਉਹ ਲੈ ਬਈ ਬਾਈ ਹੁਣ ਦੱਸਦਾ ਕਿੱਦਾਂ ਘੁਮਾਉਣੀ ਬਾਈ ਹੁਣ ਪੰਡੇ ਕਿੱਲੀ ਹੁਣ ਘੱਟੋ ਘੱਟ ਹੀ ਕਰਨ ਡਿਆ ਆ ਬਾਈ ਕਹਿਣ ਡਿਆ ਕਹਿੰਦਾ ਮੈਂ ਜ਼ੋਰ ਵੀ ਲਗਾ ਕੇ ਦੇਖਿਆ ਇੱਕ ਮਿੰਟ ਉਹਦੇ ਇਹ ਆ ਨਹੀਂ ਜਾ ਹੌਲੀ ਹੌਲੀ ਉੱਧਰ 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 ਲੈ ਜਾਓ ਆਹ ਪੈਲੀ ਥੋੜਾ ਚਾਹੀਦਾ ਖਾਲੀ ਗੱਡੀ ਛੇਤੀ ਲਾਗੀ ਜਾ ਆ ਗਈ ਅੱਜ ਕੇ ਇੰਨੀ ਇੱਦਾਂ ਜਾ ਜਾਂਦੀ ਪਤਾ ਨਾ ਕੇ ਕਿਹਦੇ ਸਿਰ ਚ ਪੈਂਦੀ ਰੋਡ ਆਪਣੇ ਓਕੇ ਡਾਰਲਿੰਗ ਸੋਚਣਾ ਹੀ ਨੀ
ਨਾਪੀ ਕੱਢ ਦੇ ਬਸ ਠੀਕ ਓਕੇ ਆ ਲਿਆ ਮੇਰਾ ਠੰਡਾ ਠੰਡਾ ਲਿਆ ਠੰਡਾ ਠੰਡਾ ਲਿਆਓ ਮੁੱਲ ਬਣ ਗਿਆ ਮੈਨੂੰ ਦਾ ਸਾਰੇ ਭਰਾ कम भला की पर गगन भीर इन्हें कम पता की किया वा तीन बंदे ही हरमन दसी माड़ी गल की करतूत की मैं घरे सुता वा डैडी मम्मी होने सारे जने लम्बे पे गल कर घर बेडरूम च ना इन्हें बहरली बैल खड़काई गेट खोलिया जाके हवेली की वीडियो बनाई हवेली की बना के फिर मैं बैड से सुता जाके मैं एकदम फड़के बहर खिंचन लिया सारे जने घरे बैठे चाह पानी पीन डे तरस करिए तरस करके सिर दे वाला लाउंदे तू इना भी मैं ये गल नहीं मानता कि जब तू चल तू कहना कि मैं सुनता नहीं बोलता नहीं मैं सुनता तेन सारा ना दूजे दो कि दूजे दूजे भी इदा आते भी आते मैं गूंगा भी आते ब्लॉग तो बना फिर ब्लॉग तो बना ब्लॉग आवाज तो बगैर चल जाओ पर बई तू ही साढ़े अंदर जी वड़ गए जे ਸਾਡੀ ਪ੍ਰਾਈਵੇਸੀ ਕੀ ਰਹਿ ਗਈ ਆ ਮੈਂ ਤੇਰੀ ਗੱਲ ਮੰਨਦਾ ਹਰਮਨ ਘਰੋਂ ਤੂੰ ਆਇਆ ਵਾ ਪਰ ਸਾਡੀ ਪ੍ਰਾਈਵੇਸੀ ਕੀ ਰਹਿ ਗਈ ਮੇਰਾ ਭਰਾ ਯਾਰ ਤੇ ਹੱਦ ਹੀ ਕਰਦੀ ਤੁਸੀਂ ਯਾਰ ਇਹਦੇ ਕੋਲ ਫੋਨ ਹੈ ਨਹੀਂ ਫੋਨ ਦਾ ਫੜਿਆ ਉਹਨੇ ਵੀਡੀਓ ਡਿਲੀਟ ਕੀਤੀਆਂ ਵਾ ਨਹੀਂ ਉਹਦੇ ਵਿੱਚ ਇਹਦਾ ਪਤਾ ਲੱਗ ਜਾਣਾ ਬੋਲਦਾ ਕਿ ਨਹੀਂ ਇਹਦੀ ਪਰ ਆਏ ਮਾਂ ਵੀਰ ਕੱਢਣ ਡਿਆ ਮਾਂ ਵੀਰ ਕੱਢ ਗਏ ਇਹਦੇ ਇਹਦੀ ਇਹਦੇ ਤੋਂ ਪਤਾ ਲੱਗ ਜਾਣਾ ਵਾ ਬੋਲਦਾ ਕਿ ਨਹੀਂ ਬੋਲਦਾ ਹੈ ਪੁਰਾਣੀ ਵੀਡੀਓ ਇਹਦੀ ਕੋਈ ਦੇਖ ਪੁਰਾਣੀ ਵੀਡੀਓ ਵੇਖਦੇ ਇਹਨਾਂ ਨੇ ਫੋਨ ਚ ਆਪਣੀ ਫੋਟੋ ਕਿਹੜੀ ਕਿਹੜੀਆਂ ਡਿਲੀਟ ਕਰ ਕਰਦੀਆਂ ਗੁਰੂ ਅੰਦਰਾਂ ਚ ਵੜੇ ਜਾਂਦੇ ਕਮਾਲ ਹੋ ਗਈ ਗੁਰੂਆ ਤੇ ਭੈਣ ਹੱਦ ਕਰਤੀ ਯਾਰ ਪੁਸ਼ਕ ਅੰਦਰਾਂ ਹੀ ਬਣਦਾ ਕੰਮ ਯਾਰ ਘਰਾਂ ਚ ਕਰਕੇ ਘਰ ਆ ਸਾਰਿਆਂ ਦੇ ਯਾਰ ਕਮਾਲ ਹੋ ਗਈ ਆ ਤੇ ਆ ਵੇਖ ਲਓ ਯਾਰ ਹੱਦ ਹੀ ਕਰਤੀ ਕਿਹਨੂੰ ਮਿਲੀ ਜਾਂ ਤੁਸੀਂ ਦੱਸੋ ਮੈਨੂੰ ਕਿ ਬੰਦੇ ਘਰ ਚ ਵੜ ਕੇ ਉੱਤੋਂ ਇਹ ਕਹਿੰਦੇ ਅਸੀਂ ਬੋਲਦੇ ਨਹੀਂ ਆ ਸਾਨੂੰ ਸੁਣਦਾ ਨਹੀਂ ਆ ਜੇ ਤੁਹਾਨੂੰ ਬੋਲਦਾ ਨਹੀਂ ਸੁਣਦਾ ਨਹੀਂ ਤੁਸੀਂ ਗੁਰੂਆ ਸਾਰੇ ਘਰ ਦੀ ਅੰਦਰ ਵੜ ਕੇ ਵੀਡੀਓ ਬਣਾਈ ਜਾਂਦਾ ਅਸੀਂ ਬਾਹਰ ਥਾਰਾ ਘੁਮਾਉਂਦੇ ਲੱਗੇ ਹਾਂ ਅਸੀਂ ਬਾਹਰ ਆਪਣਾ ਫਨ ਕਰਨ ਡੇ ਅਤੇ ਪਿੱਛੋਂ ਆਪਣਾ ਹੀ ਰੰਗ ਲੜੀਆਂ ਬਣਾਉਣ ਡੇ ਹਰਮਨ ਦੇ ਘਰ ਜਾ ਕੇ ਉਹਦੀ ਜਿਹੜੀ ਸਾਰੀ ਹਵੇਲੀ ਜੋ ਨਿੱਕਾ ਮੋਟਾ ਸਮਾਨ ਸਾਰਾ ਫਿਰ ਉਹਦੇ ਕਮਰਿਆਂ ਤੱਕ ਵੜ ਕੇ ਉਹ ਇੱਕ ਕਮਰੇ 'ਚ ਬੈਠੇ ਬਾਕੀ ਕਮਰਿਆਂ ਦੀ ਵੀਡੀਓ ਉਹਦੇ ਫੋਨ ਦੇ ਵਿੱਚੋਂ ਕੱਢੀਆਂ ਇੱਕ ਕਮਰੇ 'ਚੋਂ ਬੈਠੇ ਦੂਜੇ ਕਮਰੇ ਦੀ ਵੀਡੀਓ ਬਣਾ ਕੇ ਜਿਹੜੇ ਕਮਰੇ 'ਚ ਬੈਠੇ ਫਿਰ ਉੱਧਰ ਜਾ ਕੇ ਹਰਮਨ ਨੂੰ ਸਿੱਧਾ ਬਾਹੋਂ ਫੜ ਲਿਆ ਜਾ ਕੇ ਬਾਹੋਂ ਫੜ ਕੇ ਬਾਹਰ ਨੂੰ ਖਿੱਚੀ ਜਾਣਾ ਹੁਣ ਰੱਬ ਜਾਣਦਾ ਵਾ ਇਹ ਕਹਿੰਦੇ ਅਸੀਂ ਬੋਲਦਾ ਵੀ ਨਹੀਂ ਸਾਨੂੰ ਸੁਣਦਾ ਵੀ ਨਹੀਂ ਪਰ ਸਾਡੇ ਤਾਂ ਘਰ ਦੀ ਤੂੰ ਇਕੱਲੀ ਇਕੱਲੀ ਚੀਜ਼ ਬਣਾ ਕੇ ਲੈ ਗਿਆ ਨਾ ਮੇਰਾ ਭਰਾ ਕਿ ਕੱਲ੍ਹ ਨੂੰ ਕੋਈ ਉੱਥੇ ਕਮਰਿਆਂ 'ਚ ਆ ਕੇ ਇਹੋ ਜਿਹਾ ਬੰਦਾ ਕੋਈ ਚੀਜ਼ ਰੱਖ ਜੇ ਪਿੱਛੋਂ ਪੁਲਿਸ ਘੱਲ ਦੇ ਅਤੇ ਅਸੀਂ ਤਾਂ ਫਿਰ ਫਸੇ ਹੀ ਫਸੇ ਮੇਰਾ ਭਰਾ ਕਿਹਨੂੰ ਕਿਹਨੂੰ ਮਿਲੀਏ ਯਾਰ ਅੱਜ ਤਾਂ ਹੱਦ ਹੀ ਹੋ ਗਈ ਸਹੁੰ ਲੱਗੇ ਯਾਰ ਦਿਲ ਹੀ ਤੋੜਤਾ ਯਾਰ ਆ ਬੰਦਿਆਂ ਨੇ ਤਾਂ ਹੈ ਅੱਗੇ ਵੀ ਕਈ ਇਹੋ ਜਿਹੇ ਬੰਦੇ ਇਹੋ ਜਿਹੇ ਆਉਂਦੇ ਆ ਸਿੱਧਾ ਹੀ ਕਮਰਿਆਂ 'ਚ ਤੁਰੇ ਆਉਂਦੇ ਆ ਬੂਹਾ ਵੀ ਨਹੀਂ ਖੜਕਾਉਂਦੇ ਕਿਉਂਕਿ ਘਰ ਦੇ ਇੰਨੀ ਤੁਹਾਨੂੰ ਅਗਲ ਨਹੀਂ ਸਿਖਾਈ ਕਿ ਯਾਰ ਕਿਸੇ ਦੇ ਘਰ ਆਪਾਂ ਗਏ ਤਾਂ ਬੂਹਾ 'ਤੇ ਖੜਕਾਓ ਮਾਸਾ ਸਾਡੇ ਘਰ ਦੇ ਗੁਰੂ ਸਾਡਾ ਘਰ ਬੰਦਾ ਕੋਈ ਸੌਣ ਲਈ ਇੱਕੋ ਕਮਰਾ ਵਾ ਅਤੇ ਉਹ ਵੀ ਤੁਸੀਂ ਭੰਨ ਭੰਨ ਕੇ ਤਾਂ ਬੂਹਾ ਖੜਕਾ ਖੜਕਾ ਜਾਣ ਤੰਗ ਕੀਤੀ ਹੁੰਦੀ ਜਦੋਂ ਤੁਹਾਨੂੰ ਇੱਕ ਵਾਰ ਕਹਿਤਾ ਵਾ ਕਿ ਐਤਵਾਰ ਮਿਲਣ ਆਓ ਹੁਣ ਤਾਂ ਸਾਨੂੰ ਲੱਗਦਾ ਐਤਵਾਰ ਹੀ ਮਿਲਣਾ ਬੰਦ ਕਰਨਾ ਪੈਣਾ ਮੇਰਾ ਭਰਾ ਹੈ ਨਾ ਐਡੀ ਫੁੱਦੂ ਹਰਕਤ ਕੀਤੀ ਆ ਚਲੋ ਇਹ ਨਹੀਂ ਬੋਲਦਾ ਸੁਣਦਾ ਇਹ ਕੁਦਰਤ ਦੀਆਂ ਖੇਡਾਂ ਹੁੰਦੀਆਂ ਰੱਬ ਦੀਆਂ ਪਰ ਇਹੋ ਜਿਹੀਆਂ ਹਰਕਤਾਂ ਕਰਦੇ ਚੰਗੇ ਲੱਗਦੇ ਬੰਦੇ ਯਾਰ ਤੁਸੀਂ ਦੱਸੋ ਮੈਨੂੰ ਕਿੱਥੇ ਜਾਈਏ ਹਰਮਨ ਆਪਣੇ ਘਰ ਕੋਈ ਪ੍ਰਾਈਵੇਸੀ ਹੈ ਨਹੀਂ ਅਸੀਂ ਤਾਂ ਪਿੰਡ ਫਿਰ ਛੱਡ ਦਈਏ ਮੇਰਾ ਭਰਾ ਫੇਮਸ ਹੋ ਗਈ ਗਲਤੀ ਕਰ ਲਈ ਨਾ ਯਾਰ ਇਹਦਾ ਮਤਲਬ ਤਾਂ ਹੋ ਗਿਆ ਉਹਦੇ ਘਰ ਦੀਆਂ ਵੀਡੀਓ ਜੇ ਅਸੀਂ ਇਹਨਾਂ ਨੂੰ ਨਾ ਵੇਦੇ ਤਾਂ ਕੀਤਾ ਕੀ ਇਹਨਾਂ ਕੀ ਵਿੱਚ ਬਣਾਇਆ ਜਾਂ ਕੁਛ ਮੈਨੂੰ ਨਹੀਂ ਇਹ ਨਹੀਂ ਪਤਾ ਕਿ ਉਹਨਾਂ ਦੇ ਘਰ ਕੋਈ ਚੀਜ਼ ਨਾ ਰੱਖਾਏ ਹੁਣ ਬਈ ਜ਼ਮਾਨਾ ਨਹੀਂ ਚੰਗਾ ਜਿਹੜੇ ਸਾਨੂੰ ਜੇ 100 ਬੰਦਾ ਚੰਗਾ ਮਿਲਣਾ ਆਉਂਦਾ ਇਹਨਾਂ ਦੇ 10 ਮਾੜੇ ਵੀ ਆਉਂਦੇ ਤਾਂ ਇੱਦਾਂ ਆਹ ਹਾਲ ਜੇ ਹੈ ਕੀ ਕਰੀਏ ਇਹਨਾਂ ਦਾ ਦੱਸੋ ਤੁਸੀਂ ਮੈਨੂੰ ਹੁਣ ਦੋ ਇਹਨਾਂ ਦੇ ਨਾਲ ਦੇ ਉਹ ਭੱਜ ਗਏ ਜੇ ਤੁਸੀਂ ਸੱਚੇ ਤੁਸੀਂ ਖੜੇ ਰਹੋ ਯਾਰ ਇਹਨੂੰ ਇਕੱਲੇ ਨੂੰ ਛੱਡ ਕੇ ਭੱਜ ਗਏ ਉਹ ਅਤੇ 3 ਜਣੇ ਸੀ ਟੋਟਲ ਇੱਕ ਆਹ ਅਸੀਂ ਜਿਹੜੇ ਤੁਹਾਡੇ ਸਾਹਮਣੇ ਆ ਅਤੇ ਜਿਹੜੇ ਦੋ ਬੰਦੇ ਆ ਮੋਟਰਸਾਈਕਲ ਲੈ ਕੇ ਗੋਲੀ ਹੋ ਗਏ ਆ ਕਿਹੜੇ ਇੱਕ ਤਾਂ ਉਹਨੇ ਪਿੱਛੇ ਭਾਇਆ ਮੰਨੇ ਨੇ ਆਹ ਬੰਦੇ ਭੱਜ ਗਏ ਮਿਸਤਰੀ ਕੰਮ ਖਰਾਬ ਹੋ ਗਿਆ ਇੱਧਰ ਭੈਣ ਚੋ ਆਹ ਬੰਦੇ ਕੁੜੀ ਆ ਵਿੱਚ ਵੀਡੀਓ ਬਣਾਈ ਜਾਂਦੇ ਘਰੇ ਆ ਗਲਤ ਵੀਡੀਓ ਭੈਣ ਇੱਕ ਆਇਆ ਕਿਹੜਾ ਮੁੰਡਾ ਛੋਟਾ ਆ ਜਿਹੜਾ ਇਹਦਾ ਫੋਨ ਚੈੱਕ ਕਰੋ ਇਹਨਾਂ ਦੇ ਫੋਨ ਬਣਾ ਫੋਨ ਵੇਖੋ ਚੱਲੀ ਆਪਾਂ ਆਈਏ ਆਪਣੀ ਪੁਰਾਣੀ ਫੋਨ ਚ
ਬੈਗ ਫੜਾ ਬੰਨੇ ਆਪਣਾ ਆਪਾਂ ਆਈਏ ਫਾਰਮ ਦੇ ਵਿੱਚ ਆਹੋ ਕਮਰੇ ਵਿਖਾ ਕੇ ਲੈ ਜਾਈਏ ਤੁਹਾਨੂੰ ਮਿਸਤਰੀ ਕੰਮ ਕੀਤਾ ਵੇਖਣਾ ਕਮਰੇ ਕਿੰਨਾ ਕੰਮ ਕਰਕੇ ਮਿਸਤਰੀ ਪਲਸਤਰ ਅੱਜ ਪਲਸਤਰ ਕਰਨ ਡੇ ਸੀ ਵੇਖੀ ਕਿੰਨਾ ਪਲਸਤਰ ਕਰਕੇ ਚੱਲਦੇ ਹਾਂ 10 ਮਿੰਟ ਪਾਰਕ 'ਚ ਲੱਤਾਂ ਮੇਰੀ ਭਾਰ 'ਚ ਲੈਣੀਆਂ ਸੀ ਕੁੜੀਆਂ ਵੀ ਅੱਜ ਥੱਕ ਗਏ ਗੁਰੂ ਆ ਕਿੱਥੇ ਰਹਿ ਗਏ ਬੰਦੇ ਆਪਣੇ ਤਿਆਰੀ ਖਿੱਚ ਲਈ ਜਾਣ ਦੀ ਮੋਟਿਆ ਮੋਟਿਆ ਇਹਦੇ ਲਈ ਗੱਡੀ ਕਿਤੇ 4x4 ਹੁੰਦੀ ਨਾ ਕਿਤੇ ਬੜਾ ਨਹੀਂ ਆਇਆ ਕਰਨਾ ਗਰੀਸਤਾਂ ਤੋਂ ਹੋਣਾ ਨਾ ਯਾਰ ਹਨਾ ਪਰ ਪਰਫਾਰਮੈਂਸ ਪੂਰੀ ਦਿੱਤੀ ਗੱਡੀ ਨੇ ਬਾਕੀ ਇਹਦੀ ਗੱਲ ਹੈਗੀ ਜਿਵੇਂ ਦੂਜੀ ਦੱਬੀ ਗਈ ਨਾ ਇਹਨਾਂ ਦਾ ਫਰਕ ਤਾਂ ਪੈਂਦਾ ਸੀ ਓਏ ਨਾਰਾ ਪਹਿਲਾ ਪਿਸਟਲ ਕੁਛ ਲਾ ਇਹ ਪਿਸਟਲ ਚੱਲਣਾ ਹੈ ਪੂਰਾ ਇਹਨੇ ਰੱਖ ਦੇ ਦਿੱਤਾ ਪਿਸਟਲ 45 ਦਾ ਇਹ ਵੇਨੇ ਕਿਹੜਾ ਬੋਰ ਨਿਕਲਦਾ 45 ਤੇ 2 ਹੋ ਗਏ ਫਿਰ ਹੁਣ ਇੱਕ ਹੋਰ ਹੋਣ ਵਾਲਾ ਬੰਦੇ ਆਪਣੇ ਦਾ ਹੋਰ ਹੋਣ ਵਾਲਾ ਚੈਂਪੀਅਨ ਵਾਲਾ ਬਲੋਤਰਾ ਇਹ ਹਾਂ ਸੱਚ ਹੋਈ ਆ ਤਿਆਰੀ ਆ ਉਧਰ ਗੱਡੀ ਲੱਗੀ ਹੈ ਕਿ ਕੁਖ ਲੱਗੀ ਓਏ ਗੱਡੀਆਂ ਦੋ ਲੱਗੀ ਲੱਗੀ ਬੁੱਖ ਕੀ ਖਾਣਾ ਮੇਰੇ ਪੁੱਤ ਨੇ ਕੀ ਖਾਣਾ ਮੇਰੇ ਪੁੱਤ ਨੇ ਕਾਦੀ ਵੀਰ ਤੋਂ ਰੋਟੀ ਪਾਉਂਦਾ ਲੱਕੜ ਨੀ ਕਿੰਨੇ ਜਣੇ ਆਲੇ ਦੁਆਲੇ ਨਹੀਂ ਜਮਾ ਹੀ ਨੀ ਸੋਚਿਆ ਨੇ ਆਹ ਗੱਡਾ ਉਰੋਂ ਭੈਣ ਜੋ ਸਿੱਧੀ ਮਾਰੀ ਟਾਈ ਥੱਲੇ ਚੰਗਾ ਮਾਂ ਵੀਰ ਜੀ ਚੰਗਾ ਟੋਕੀਓ ਟੋਕੀਓ ਦਾੜੀ ਆ ਗਈ ਆ ਤੇਰੇ ਕੀ ਜਿੰਨੀ ਆ ਪ੍ਰੋਫੈਸਰ ਤੇ ਟੋਕੀਓ ਇਕੱਠੇ ਹੋ ਗਏ ਓਕੇ ਜਾਣਾ ਹਾਂਜੀ ਥਾਰ ਪਾਸੇ ਕਰਨੀ ਪਿੱਛੇ ਜਾ ਹਾਂ ਸੀ ਲੈ ਵੀ ਮੈਂ ਤੇਰਾ ਫਿਰ ਇੱਕ ਬੇਨਤੀ ਕਰਨ ਲੱਗਾ ਵਾਂ ਕਿ ਅੱਜ ਸੋਮਵਾਰ ਦੀ ਕਲਿੱਪ ਮੈਂ ਐਤਵਾਰ ਵਾਲੇ ਵਲੌਗ 'ਚ ਪਾਉਣ ਲੱਗਾ ਕਿ ਯਾਰ ਕਿਸ ਚੀਜ਼ ਦੀ ਹੱਦ ਹੁੰਦੀ ਹੈ ਯਾਰ ਜਦੋਂ ਸਾਰਿਆਂ ਨੂੰ ਕਿਹਾ ਐਤਵਾਰ ਆਇਓ ਅਤੇ ਫਿਰ ਸੋਮਵਾਰ ਮੰਗਲਵਾਰ ਫਿਰ ਉਹ ਹਾਲ ਆ ਜਿਹੜਾ ਐਤਵਾਰ ਉਹ ਸੋਮਵਾਰ ਵੀ ਹਾਲ ਆ ਅਸੀਂ ਕੰਮ ਕਿਹੜੇ ਵੇਲੇ ਕਰੀਏ ਕਿਹੜੇ ਵੇਲੇ ਜਿੰਮ ਜਾਈਏ ਕਿਹੜੇ ਵੇਲੇ ਗੁਰੂ ਘਰ ਜਾਈਏ ਕਿਹੜੇ ਵੇਲੇ ਘਰ ਮਿਸਤਰੀ ਲੱਗੇ ਕਿਹੜੇ ਵੇਲੇ ਸਮਾਨ ਲਿਆ ਕੇ ਦਈਏ ਉਹਨਾਂ ਨੂੰ ਯਾਰ ਆ ਕੇ ਕਹਿੰਦੇ ਭਾਅ ਜੀ 2 ਮਿੰਟ ਬਾਹਰ ਆਇਓ ਜੇ ਬਾਹਰ ਨਹੀਂ ਹੁੰਦੇ ਗੇਟ ਖੜਕਾ ਖੜਕਾ ਕੇ ਸਾਡੇ ਘਰਦਿਆਂ ਨੂੰ ਤੰਗ ਮਿਸਤਰੀਆਂ ਦੀ ਜਾਨ ਖਾਣ ਡਿਆ ਪੈਂਦੇ ਕੋਠੇ ਚੜ੍ਹ ਜਾਂਦੇ ਯਾਰ ਕੀ ਆ ਕਮਾਲ ਹੋਈ ਪਈ ਯਾਰ ਕੱਲ੍ਹ ਉਹ ਜਿਹੜੇ ਹਰਮਨ ਘਰ ਮੁੰਡੇ ਚਲ ਗਏ ਯਾਰ ਹੱਦ ਹੁੰਦੀ ਯਾਰ ਇੰਨਾ ਕਿਹੜਾ ਫੇਮ ਸਿਰ ਨੂੰ ਚੜਿਆ ਯਾਰ ਤੁਹਾਡੇ ਸਾਰਿਆਂ ਦੇ ਹੈਂ ਕੋਈ ਕੀ ਕਹਾਂ ਯਾਰ ਤੁਹਾਨੂੰ ਤੁਸੀਂ ਸਿਆਣੇ ਬਿਆਣੇ ਹੈਗੇ ਜੇ ਅਤੇ ਗੇਟ ਖੜਕਾਈ ਜਾਂਦੇ ਜੇ ਰੋਟੀ ਖਾਣ ਪਿਆ ਜੀ ਸਿੱਧਾ ਕਮਰਿਆਂ 'ਚ ਹੀ ਆ ਜਾਂਦੇ ਯਾਰ ਹੈਂ ਮਾੜੀ ਮੋਟੀ ਯਾਰ ਸ਼ਰਮ ਕਰ ਲਓ ਜਦੋਂ ਬੰਦੇ ਨੇ ਤੁਹਾਨੂੰ 10 ਵਲੋਗਾਂ 'ਚ ਮੈਂ ਇਹ ਗੱਲ ਕਹਿਤੀ ਵੀਰੇ ਐਤਵਾਰ ਉਹ ਐਤਵਾਰ ਸਪੈਸ਼ਲ ਟਾਈਮ ਦੇ ਦਿੱਤਾ ਵਾ ਫਿਰ ਤੁਹਾਡਾ ਬਾਕੀ ਦਿਨਾਂ 'ਚ ਕੀ ਕੰਮ ਆ ਤੁਸੀਂ ਲਾਗੇ ਬੰਨੇ ਹੁਣ ਕਈ ਬੰਦੇ ਦਰਬਾਰ ਸਾਹਿਬ ਆਉਂਦੇ ਆ ਉੱਥੋਂ ਵਾਪਸੀ ਤਾਂ ਇੱਧਰ ਨੂੰ ਆ ਜਾਂਦੇ ਤੁਸੀਂ ਗੁਰੂ ਘਰ ਆਏ ਜੇ ਗੁਰੂ ਘਰ ਤੋਂ ਆਪਣਾ ਸਿੱਧੇ ਆਪਣੇ ਘਰ ਜਾ ਕੇ ਪਾਣੀ ਧੰਦਾ ਪੀਓ ਜਦੋਂ ਬੰਦਾ ਗੁਰੂ ਘਰ ਜਾਂਦਾ ਰਾਹ 'ਚ ਕਿਤੇ ਤੁਸੀਂ ਆਪਣੇ ਕੋਈ ਮੋਲ 'ਚ ਸ਼ੋਪਿੰਗ ਕਰਨ ਡਿਆ ਪੈਂਦਾ ਕੋਈ ਕਿਤੇ ਜਾਣ ਡਿਆ ਪੈਂਦਾ ਵਾ ਕਾਹਦੀ ਤੁਹਾਡੀ ਮਰਿਆਦਾ ਯਾਰ ਹੈਂ ਰੱਬ ਦੇ ਘਰ ਆਏ ਰੱਬ ਦੇ ਘਰ 'ਚ ਉਦੋਂ ਬੰਦਾ ਸਿੱਧਾ ਘਰੇ ਜਾਂਦਾ ਅਤੇ ਤੁਹਾਡਾ ਮੇਰੇ ਘਰ ਕੀ ਕੰਮ ਆ ਹੈਂ ਕੋਈ ਬਾਬੇ ਸ਼ੇਖ ਪਤੇ ਆ ਜਾਂਦਾ ਪੀਰਾਂ ਦੇ ਉੱਥੇ ਕੋਈ ਤਰਨ ਤਰਨ ਦਰਬਾਰ ਸਾਹਿਬ ਆਇਆ ਹੁੰਦਾ ਵਾ ਮੇਰਾ ਵੀਰ ਸਾਨੂੰ ਇਹ ਕੰਮ ਧੰਦੇ ਕਰਨ ਦਿਓ
ਜੇ ਅਸੀਂ ਪਿੰਡ ਨਾ ਹੋਈਏ ਬਾਈ ਚਾਂਸ ਫਿਰ ਤੁਸੀਂ ਬੂਹੇ ਖੜਕਾਈ ਜਾਂਦੇ, ਜੇ ਅਸੀਂ ਚੰਡੀਗੜ੍ਹ ਹਫ਼ਤੇ ਵਾਸਤੇ ਜਾਵਾਂਗੇ ਤਾਂ ਫਿਰ ਕਿਹਨੂੰ ਮਿਲੋਗੇ ਜਦੋਂ ਅਸੀਂ ਤੁਹਾਨੂੰ ਟਾਈਮ ਹੀ ਦੇ ਦਿੱਤਾ ਗਿਆ ਦੁਬਾਰਾ ਉਹ। ਸਿਆਣੇ ਬਣੋ ਮੇਰਾ ਭਰਾ, ਬੜੇ ਕੰਮ ਹੁੰਦੇ ਆ ਜੇ ਤੁਸੀਂ ਵਿਹਲੇ। ਜੇ ਇੱਕ ਬੰਦਾ ਆਇਆ ਅੱਜ ਕਹਿੰਦਾ ਬਾਈ ਬਾਕੀ ਦਿਨ ਮੈਂ ਨਹੀਂ ਵਿਹਲਾ ਹੁੰਦਾ, ਮੈਨੂੰ ਅੱਜ ਵਿਹਲਾ ਸੀ ਮੈਂ, ਯਾਰ ਜੇ ਤੁਸੀਂ ਅੱਜ ਵਿਹਲੇ ਜੇ ਪਰ ਅਸੀਂ ਤਾਂ ਬਿਜ਼ੀ ਹਾਂ ਨਾ। ਸਿਆਣੇ ਬਣੋ ਮੇਰਾ ਭਰਾ, ਮੈਂ ਬੜੇ ਵਲੋਗਾਂ 'ਚ ਬੇਨਤੀ ਬੇਨਤੀ ਬੇਨਤੀ, ਕਮਾਲ ਹੀ ਹੋ ਗਈ ਯਾਰ ਜਿਹੜਾ ਹਾਲ ਕੱਲ੍ਹ ਐਤਵਾਰ ਸੀ। ਚੱਲ ਅਸੀਂ ਟਾਈਮ ਦੇ ਤਾ, ਚੱਲ ਜੀ ਸਦਕੇ ਭਰਾ ਆਏ, ਸੋਮਵਾਰ ਵੀ ਉਹ ਹਾਲ ਹੈ ਯਾਰ, ਕਿਹੜੇ ਵੇਲੇ ਕੰਮ ਕਰੀਏ ਦੱਸਦੇ ਨਹੀਂ ਜੇ। ਆ ਜਿਹੜੇ ਵੀਰ ਅੱਗੇ ਇੱਕ ਦਿਨ ਮੈਂ ਆਹ ਬੇਨਤੀ ਕੀਤੀ ਬਾਈ, ਕਹਿੰਦਾ ਕਹਿੰਦਾ ਬਾਈ ਅਸੀਂ ਤਾਂ ਘਰ ਬੈਠੇ ਵਲੋਗ ਵੇਖਣ ਡੇ, ਸਾਡਾ ਤਾਂ ਨਾ ਕੰਮ ਖਰਾਬ ਕਰ, ਅਸੀਂ ਤਾਂ ਵਲੋਗ ਇੰਜੋਏ ਕਰਦੇ ਹਾਂ, ਇਹ ਪਤਾ ਨਹੀਂ ਕਿਹੜੇ ਆ। ਜਦੋਂ ਤੁਹਾਨੂੰ ਟਾਈਮ ਹੀ ਦੇਤਾ ਕਾਹਤੋਂ ਖੱਜਲ ਹੁੰਦੇ ਜੀ, ਇੰਨੀ ਗਰਮੀ ਆ ਧੁੱਪ 'ਚ ਆਉਂਦੇ ਜੇ ਕਾਹਤੋਂ ਖੱਜਲ ਹੋਈ ਜਾਣ ਡੇ, ਜੇ ਤੁਹਾਨੂੰ ਟਾਈਮ ਦੇਤਾ ਕਿ ਐਤਵਾਰ ਉਹ ਤੁਸੀਂ ਉਹ ਗੱਲ ਕਹਿਣ ਡੇ ਕਿ ਐਤਵਾਰ ਹੋਣਾ ਕਿਸੇ ਨੂੰ ਮਿਲੀਏ ਫਿਰ, ਹੈ ਨਾ। ਸਿੱਧਾ ਬੂਹਾ ਮਾਰੀਏ ਅਤੇ ਆਪਣਾ ਘਰ ਵੜੀਏ ਅਤੇ ਬਾਹਰੋਂ ਜਵਾਬ ਦੇ ਦਿਆ ਕਰੀਏ। ਸਿਆਣੇ ਬਣੋ ਮੇਰਾ ਭਰਾ ਯਾਰ, ਹਰ ਘਰਾਂ ਕੇ ਘਰ ਹੈ, ਤੁਹਾਡੇ ਵੀ ਘਰ ਹੈਗੇ ਆ,